मेरी बना के तो रख दी। लो जी, इधर पुष्पिंदर जी ने मेरे लिए चाह बनाती, अपने लिए बना रहे ने। देखो ये ना कई बार ना बस इन्हां नूं चाह नहीं पसंद आती, चाह ये कड़क जी अपने पसंद दी बनाते ने, सानू भी फिर पिला देंदे हुंदे ने। गिलास चाहे बड़ा है पर चाह तां अद्धी के होगी इहदे विच। चाह तो कहनी नहीं, चाह है दुध, है दुध की आहो पत्ती है। चल पत्ती पा के फिर चाह ही बन जाती है। चाहे कुछ है। चलिए रसोई च बहुत ज्यादा काम खिलिया है, सवेरे सवेरे हो जाता है, फिर आप काम स्टार्ट करते हैं अगे। हाँ आओ चाह पी के टाइम होने हैं तो थोड़े दिन। बस करो हूँ ना, इन्हू रखो। और कणक ढोल च गोलियां पानियां दवाई दी अच्छा दबा सस्ती सस्ती। लो जी, हुण बनाउण लगे हां मूली दा परौंठा। इहदे वास्ते आपां ने आटा गुन्न लिया। ये मूलियां दे विच आपां ने हरी मिर्च पाई है जी, नमक पाया ते मसाला पाया ते थोड़ी जी हल्दी पाई, बिल्कुल बेमलूमा जी कलर जी चेंज करया जी आपां ने येलो जा। ते हुण आपां फुल स्टफिड मूली परौंठा बनाउण लगे हां जी। इधर अपना तवा है जिहड़ा गर्म हो गया। लो जी, दो रोटियां आपां ने बेल लिया। एक रोटी बेल के ना उहदे उत्ते आपां ने यह मूली का जिहड़ा डो सीगा फुल भर लिया जी। फिर हुण आपां ने ना इहदे उत्ते आह दूजी रोटी है जिहड़ी, इह एवें मुद्दी मार देनी है, इहनूं ना एवें करके दबा देना, हल्के हाथ नाल दबाउणा है जी। दबा के फिर आपां ने बेल के पा देना। लो जी, आपां ने परौंठा है जिहड़ा इह तवे ते पाता है। देखो विच्चों किन्नी सोहणी मूली जी मिर्च जी दिस रही है। जदों इह पक जूगा फिर आपां इहदा पासा पलट के घी ला देंगे जी। आ दिखा दिंदे हां। हलो जी, अपना ये परौंठा है जिहड़ा बन रहा। पहला वीडियो मैं बना रही सी, हुण मम्मी बना रहे ने। तो यह परौंठा जब आपां ने दोवें पासे इहदे घी लाता, देखो किन्ना सोहणा बन रहा है। एने एवें जी आपां ने इधर रोटी बेल ली आ, तो पहला मैं गोहलूंगी जी इह फुल भरना जी। आ देखो फुल भर के ना जी इहनूं जमा ही आपां ने एवें करके जिहड़ी दूई रोटी बेली हुई है जी उहदे उत्ते रख लैणी है, तो पोले हत्थां नाल इहनूं ऐ दबा देना है। दबा के ना जी आपां ने हल्का जिहा पड़ेथन ला लेना इहनूं। पोला पोला करना, क्योंकि जब नमक पा देना ना मूली च फिर ना वो पानी छड जांदा है। पोले पोले हत्थां नाल वो करके वो परौंठे नूं आपां ने चक देना जी। इहनूं तवे ते पा देवे, देखो कितना सोहणा बणिया। आह आपणा बण गया जी। इहनूं आपां लो जी, परौंठा तैयार है। इधर दही तैयार है, आपां थाल च रख के सारे नूं गर्म गर्म फड़ाउने आ जी। इहनूं मैं चक लैणा जी। आपां देखो ये तवे ते हुण इहनूं हथ नाल वधा देना। ये परौंठा चक के जी आपां ने पा देना, ऐं करके आपां ने सारे परौंठे बना लैणे ने। लो जी, ऐं करके आपणे सारे परौंठे बण गए ने, ते हुण आपां सारे जिहड़े छकदे आ जी। लो जी, अपने
चाह बनते भांडे धोते करते करते मैं मशीन च कपड़े पाए हुए थे वह भी अपने धोते गए उन्हें सारे सुकने पा देने ने तो फिर अगे दिखाने जो काम कार हो रहे अमरूद तो मैं तोड़ दिना कोई ना, कोई ना। और मेरी कुंडी जी बनाई हुई है तोड़ने वाली अमरूद ਤੁਸੀਂ ਨਾ ਥੋੜੇ ਕੱਚੇ ਤੋੜ ਦਿੰਦੇ ਹੋ ਉਹ ਕੱਚੇ ਠੀਕ ਹੈ ਜਿਆਦਾ ਪੱਕੇ ਹੋਏ ਚ ਜਿਆਦਾ ਸੁੰਡੀ ਜੀ ਪੈ ਜਾਂਦੀ ਹੈ ਤੁਹਾਡੇ ਵਾਸਤੇ ਮੈਂ ਬਾਲਾ ਪੱਕਾ ਨਹੀਂ ਤੋੜਿਆ ਤੁਹਾਡੇ ਵਾਸਤੇ ਜੇ ਦੋ ਅਮਰੂਦ ਆ ਦੇਖੋ ਐ ਹੋਣ ਲੱਗ ਗਿਆ ਸੀ ਆ ਤਾਂ ਇਹ ਨਾ ਉਹਨੇ ਟੁੱਕਤਾ ਕਾਟੋ ਨੇ ਤੇ ਮੈਂ ਆਪਣੇ ਲਈ ਅਸੀਂ ਮੈਂ ਮੰਮੀ ਲਈ ਆਦਵਿੰਦਰ ਲਈ ਅਸੀਂ ਤਾਂ ਆਪਦੇ ਵਾਸਤੇ ਦੇਖੋ ਪੱਕੇ ਪੱਕੇ ਅਮਰੂਦ ਤੋੜੇ ਨੇ ਕਈ ਦੇਖੇ ਛੋਟੇ ਛੋਟੇ ਵੀ ਪੱਕਣ ਲੱਗ ਗਏ ਹੁਣ ਤਾਂ ਪੀਲੇ ਹੋਣ ਲੱਗ ਗਏ ਲੈ ਆ ਦੇ ਛੋਟੇ ਨੂੰ ਜ਼ਿਆਦਾ ਮਿੱਠਿਆਂ ਨੂੰ ਉਹ ਕਰ ਦਿੰਦੇ ਨੇ ਲਓ ਜੀ ਆਪਾਂ ਨੇ ਇਹ ਜਿਹੜੇ ਫਰੈਸ਼ ਫਰੂਟ ਸੀਗਾ ਉਹ ਤੋੜ ਲਿਆ ਹੁਣ ਆਪਣੇ ਮਰੂਦ ਦੇ ਉੱਤਰਦੇ ਨੇ ਫਿਰ ਜਿਹੜਾ ਫਰੂਟ ਦਾ ਮੌਸਮ ਹੁੰਦਾ ਉਹੀ ਜੇ ਖਾਧਾ ਜਾਵੇ ਤਾਂ ਠੀਕ ਰਹਿੰਦਾ ਸਿਹਤ ਵਾਸਤੇ ਇਹ ਆਪਾਂ ਨੇ ਜੀ ਤੋੜ ਕੇ ਰੱਖ ਲਏ ਜਿਹਦਾ ਜਦ ਮਨ ਕਰੂਗਾ ਉਦੋਂ ਖਾ ਲੈਣਗੇ ਹੁਣ ਤਾਂ ਮੈਂ ਬਣਾਉਂਦੀ ਹਾਂ ਜੀ ਆਪਣੇ ਮੂਲੀ ਦੇ ਪਰੌਂਠੇ ਕਿਉਂਕਿ ਪੁਸ਼ਪਿੰਦਰ ਜੀ ਦੇ ਬਹੁਤ ਪਸੰਦ ਨੇ ਅੱਜ ਬਣਨਗੇ ਜੀ ਆਪਣੇ ਮੂਲੀ ਦੇ ਪਰੌਂਠੇ ਹੁਣ ਆਪਾਂ ਮੂਲੀ ਦੇ ਪਰੌਂਠੇ ਬਣਾਉਣ ਚੱਲੇ ਹਾਂ ਜੀ ਦੇਖੋ ਜੀ ਗੁੱਛੇ ਤਾਂ ਨਾ ਦੇਖੋ ਐਂ ਭਰੇ ਪਏ ਨੇ ਗੁੱਛਿਆਂ ਦੇ ਗੁੱਛਿਆਂ ਦੇਖੋ ਅਮਰੂਦਾਂ ਦੇ ਇਹ ਵਿੱਚੋਂ ਵਿੱਚੋਂ ਹੀ ਤੋੜਨੇ ਪੈਂਦੇ ਨੇ ਚਲੋ ਜੀ ਆ ਜਾਓ ਪੁਸ਼ਪਿੰਦਰ ਜੀ ਹੁਣ ਸ਼ਕੋ ਮੂਲੀ ਦਾ ਪਰੌਂਠਾ ਲੈ ਕੇ ਆਉਂਦੀ ਗਰਮ ਗਰਮ ਤੁਹਾਡੇ ਵਾਸਤੇ ਆਪਾਂ ਨੇ ਜੀ ਮੂਲੀ ਦੇ ਪਰੌਂਠੇ ਛੱਕ ਲਏ ਨੇ ਤੇ ਮੈਂ ਮੰਮੀ ਨੇ ਤਾਂ ਨਾ ਚਾਹ ਨਾਲ ਜੀ ਮੂਲੀ ਦੇ ਪਰੌਂਠੇ ਤੇ ਘੀ ਰੱਖ ਕੇ ਚਾਹ ਨਾਲ ਖਾਧੇ ਨੇ ਪੁਸ਼ਪਿੰਦਰ ਜੀ ਨੇ ਦਹੀਂ ਨਾਲ ਤੇ ਪਰੌਂਠੇ ਸਾਡੇ ਬਹੁਤ ਟੇਸਟੀ ਬਣੇ ਸੀਗੇ ਹੁਣ ਮੈਂ ਸੋਚਿਆ ਜੇ ਬੈਠ ਗਈ ਤਾਂ ਨਾ ਫਿਰ ਬੈਠ ਕੇ ਆਪਣਾ ਜੀ ਨਹੀਂ ਕਰਦਾ ਉੱਠਣ ਨੂੰ ਕੰਮ ਰੋਟੀ ਖਾ ਕੇ ਨਾ ਨੇਸ਼ਤੀ ਜੀ ਚੜ੍ਹ ਜਾਂਦੇ ਫਿਰ ਨਹੀਂ ਹੋਣਾ ਮਹਾਂ ਚੱਲ ਲੱਗੇ ਹੱਥ ਮੈਂ ਝਾੜੂ ਵੀ ਲਾ ਦਿੰਦੀ ਹਾਂ ਜੀ ਨਾਲੇ ਆਪਣੇ ਪਰੌਂਠੇ ਹਜਮ ਆ ਜਾਣਗੇ ਨਾਲੇ ਆਪਣਾ ਕੰਮ ਨਿਬੜ ਜੂਗਾ ਇਸ ਤੋਂ ਬਾਅਦ ਫਿਰ ਮੈਂ ਵਿਹੜਾ ਸੰਭਰੂੰਗੀ ਆਪਾਂ ਸਵੇਰ ਦਾ ਕੰਮ ਕਰੇ ਰਹੇ ਹੁੰਦੇ ਆ ਦੁਪਹਿਰ ਦੀ ਟੈਨਸ਼ਨ ਲੱਗ ਜਾਂਦੀ ਆ ਅੱਜ ਮੈਂ ਮੰਮੀ ਨੂੰ ਕਿਹਾ ਵੀ ਦੁਪਹਿਰੇ ਆਪਣੇ ਕੀ ਬਣੂਗਾ ਮੰਮੀ ਕਹਿੰਦੇ ਚਲੋ ਅੱਜ ਕੜੀ ਬਣਾ ਲਓ ਜੀ ਨਾਲੇ ਕੜੀ ਬਣਾਉਂਦੇ ਆ ਨਾਲੇ ਉਹ ਕੜੀ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਆ ਜੀ ਆਪਾਂ ਬਸ ਦੁਪਹਿਰ ਜੋਗੀ ਕੜੀ ਬਣਾਵਾਂਗੇ ਫਿਰ ਦੇਖਾਂਗੇ ਵੀ ਕੜੀ ਨਾਲ ਕੜੀ ਚਾਵਲ ਹੋਣਗੇ ਜਾਂ ਫੁਲਕੇ ਨਾਲ ਛਕਣੀ ਹੈ ਉਹ ਸਾਰੇ ਪਰਿਵਾਰ ਦੀ ਮਰਜ਼ੀ ਹੈ ਜੀ ਫਿਰ ਹੁਣ ਆਪਾਂ ਝਾੜੂ ਝੂੜੂ ਲਾ ਕੇ ਇੱਥੇ ਝਾੜੂ ਲਾ ਕੇ ਵਿਹੜੇ 'ਚ ਲਾਉਂਗੀ ਉਸ ਤੋਂ ਬਾਅਦ ਮੈਂ ਬਣਾਉਂਗੀ ਜੀ ਕੜੀ लो जी हुण बनाउण लगदे आ कढ़ी इधर आपां ने तेल पा लिया घी तेल ज़्यादा मर्जी तड़का लाओ कढ़िया हुआ तेल पाया जी आपां ने थोड़ा जिहा कड़छी का तो इधर आपां ने लै लिया जी ये देखो ये लहसुन लै लिया प्याज हरी मिर्च आपां टमाटर नहीं लवांगे जी उहदी जगह ते आपां ने इमली लई है गर्म मसाला इधर आपां ने लस्सी दे विच ना बेसन घोलिया होया जी अपनी लस्सी है जी खट्टी हुई है तो कुछ इमली पा लेंगे ता करके टमाटर की लोड़ नहीं ये आप कढ़ी जीरे जीरा पावे मेथे पावे जे हिंग है अपनी ये दो बड़िया भी पा लेंगे तो हूँ बना लगे जी आप कढ़ी सब तो पहला मतलब थो दस तक कड़ाही धर ली उस मसाला भुन दिया यह लहसुन जी मैं कुटूंगी लो जी जदों तेल गर्म हो गया तो आप सब तो पहला यह बड़िया भुना बड़िया भुज रही हैं जी फिर ये आप मेथे हिंग ते जीरा पा देंगे देखो जी अपना सारा कुछ है जोड़ा है भुज गया
ਹੁਣ ਜੇ ਮੈਂ ਲਸਣ ਅਤੇ ਹਰੀ ਮਿਰਚ ਨੂੰ ਪੀਸ ਲਿਆ ਸੀਗਾ, ਆਪਾਂ ਉਹ ਵਿੱਚ ਪਾਵਾਂਗੇ। ਜਦੋਂ ਬਿਲਕੁਲ ਭੁੱਜ ਜੂਗਾ ਜੀ, ਫਿਰ ਆਪਾਂ ਇਹਦੇ ਵਿੱਚ ਨਾ ਇਹ ਪਿਆਜ਼ ਪਾਵਾਂਗੇ, ਅਤੇ ਬਾਅਦ 'ਚ ਆਪਾਂ ਹਲਦੀ ਅਤੇ ਨਮਕ ਪਾਵਾਂਗੇ ਜੀ। ਐਵੇਂ ਕਰਕੇ ਆਪਣਾ ਇਹ ਮਸਾਲਾ ਜਿਹੜਾ ਇਹ ਤਿਆਰ ਹੋ ਜੂਗਾ। ਇਹਨੂੰ ਬਿਲਕੁਲ ਭੁੰਨਣਾ ਮਸਾਲੇ ਨੂੰ, ਜਿਵੇਂ ਲਸਣ ਵਗੈਰਾ ਨੂੰ ਆਪਾਂ ਨੇ ਕੱਚਾ ਨਹੀਂ ਰੱਖਣਾ ਬਿਲਕੁਲ ਵੀ। ਤੁਸੀਂ ਅਦਰਕ ਵੀ ਪਾ ਸਕਦੇ ਹੋ, ਪਰ ਅੱਜ ਆਪਣੇ ਕੋਲ ਅਦਰਕ ਹੈ ਨਹੀਂ ਸੀ ਜੀ। ਤਾਂ ਸੁੱਠ ਖੜੀ ਸਾਰਾ ਮਸਾਲਾ ਭੁੱਜ ਗਿਆ ਜੀ। ਆਹ ਦੇਖੋ, ਹੁਣ ਆਪਾਂ ਇਹ ਨਮਕ ਹਲਦੀ ਵੀ ਪਾ ਤਾ, ਅਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਪਿਆਜ਼। ਪਿਆਜ਼ ਨਾ ਆਪਾਂ ਬਾਲੇ ਨਹੀਂ ਭੁੰਨਦੇ ਹੈਗੇ, ਇਹਨਾਂ ਨੂੰ ਥੋੜ੍ਹਾ ਜਿਹਾ ਕੱਚਾ ਜਿਹਾ ਰੱਖਾਂਗੇ, ਕਿਉਂਕਿ ਕੜੀ ਦੇ ਵਿੱਚ ਨਾ ਜਿਹੜੇ ਇਹ ਕੱਚੇ ਪਿਆਜ਼ ਵੀ ਚੱਲ ਜਾਂਦੇ ਨੇ ਜੀ। ਥੋੜ੍ਹਾ ਜਿਹਾ ਪਾਣੀ ਪਾਉਣੀ ਹੈ ਇਹਦੇ ਵਿੱਚ। ਲਓ ਜੀ, ਆਪਾਂ ਮਸਾਲੇ ਨੂੰ ਐਨ ਪਕਾਵਾਂਗੇ। ਅਤੇ ਆਹ ਗਰਮ ਮਸਾਲਾ ਮੈਂ ਤਾਂ ਪਾ ਤਾ, ਇਹਦੀ ਨਾ ਫਿਰ ਵਧੀਆ ਖੁਸ਼ਬੂ ਆਊਗੀ ਜੀ। ਵਿੱਚੇ ਰਲਾ ਦਾਂਗੇ ਇਹਨੂੰ ਵੀ, ਇਹ ਵੀ ਵਿੱਚ ਐਨ ਰਲ ਜੂਗਾ। ਜਦੋਂ ਪੂਰੇ 5 ਮਿੰਟ ਪਕਾ ਕੇ ਜੀ, ਫਿਰ ਆਪਾਂ ਇਹਦੇ ਵਿੱਚ ਉਹ ਬੇਸਣ ਪਾਵਾਂਗੇ। ਲਓ ਜੀ, ਆਪਾਂ ਨੇ ਡੋਲੂ ਵਿੱਚੋਂ ਜਿਹੜਾ ਲੱਸੀ 'ਚ ਘੋਲ ਹੋਇਆ ਬੇਸਣ ਸੀਗਾ ਪਾ ਤਾ, ਅਤੇ ਨਾ ਹੁਣ ਆਪਾਂ ਇਹਨੂੰ ਕੋਲ ਖੜ ਕੇ ਜੀ ਪੂਰਾ ਅੱਧਾ ਘੰਟਾ ਪਕਾਵਾਂਗੇ ਜੀ। ਜਿੰਨਾ ਕੜੂਗੀ ਕੜੀ, ਜਿੰਨਾ ਕੜੂ ਉੱਨੀ ਟੇਸਟੀ ਬਣੂਗੀ ਜੀ। ਅਤੇ ਹੁਣ ਆਪਾਂ ਨੇ ਇਹਦੇ ਵਿੱਚ ਨਾ ਦੇਖੋ ਲਗਾਤਾਰ ਕੜਛੀ ਹੈ ਜਿਹੜੀ ਫੇਰੀ ਹੋ ਜਾਣੀ ਹੈ, ਫਿਰ ਬਸ ਆਪਣੀ ਕੜੀ ਹੈ ਜਿਹੜੀ ਬਣ ਕੇ ਤਿਆਰ ਹੋ ਜੂਗੀ। ਜਦੋਂ ਤਿਆਰ ਹੋ ਜੂਗੀ ਜੀ ਕੜੀ, ਰਿੱਝਦੀ ਰੁੱਝਦੀ ਫਿਰ ਤੁਹਾਨੂੰ ਦਿਖਾਵਾਂਗੇ ਜੀ। ਅਤੇ ਇਹਨੇ ਕੜ ਕੇ ਨਾ ਘੱਟ ਜਾਣਾ। ਲਓ ਜੀ, ਕੜੀ ਆਪਣੀ ਬਿਲਕੁਲ ਰਿੱਝ ਰਹੀ ਹੈ ਜੀ। ਆਹ ਦੇਖੋ ਛਿੱਟੇ ਪੈ ਰਹੇ ਨੇ, ਆਪਾਂ ਘੱਟ ਕਰ ਦਿਆਂ ਗੈਸ, ਅਤੇ ਹੁਣ ਇਹ ਰਿੱਝਣ ਲੱਗ ਗਈ। ਹੁਣ ਇਹ ਆਪ ਹੀ ਰਿੱਝੀ ਜਾਊਗੀ, ਕੋਲ ਖੜਨ ਦੀ ਲੋੜ ਨਹੀਂ, ਇੰਨਾ ਚਿਰ ਹੁੰਦਾ ਵੀ ਉੱਬੜ ਨਾ ਜਾਵੇ। ਦੇਖੋ ਜੀ, ਗਾੜੀ ਵੀ ਹੋਣ ਲੱਗ ਗਈ ਇਹ। ਲਓ ਜੀ, ਕੜੀ ਮਾਰੋ ਮਾਰ ਰਿੱਝ ਰਹੀ ਆ, ਖੜਕਾ ਤੁਹਾਨੂੰ ਸੁਣਦਾ ਹੀ ਆ। ਅਤੇ ਹੁਣ ਆਪਾਂ ਗੈਸ ਲੱਗਿਆਂ ਕਾਰਨ ਬੰਦ ਆਪਣੀ ਕੜੀ ਬਣ ਗਈ। ਅਤੇ ਇੱਧਰ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਕੜੀ ਦੇ ਨਾਲ ਨਾ ਹਰੀ ਮਿਰਚ ਅਚਾਰ ਵਾਲੀ ਬਹੁਤ ਟੇਸਟੀ ਲੱਗਦੀ ਆ। ਇਹ ਗਗਨ ਘੀ ਦਾ ਪੀਪਾ ਖਾਲੀ ਹੋਇਆ ਪਿਆ ਸੀ ਜੀ, ਅਸੀਂ ਇਹ 'ਚ ਨਾ ਮਿਰਚਾਂ ਦਾ ਅਚਾਰ ਪਾਇਆ ਹੋਇਆ ਸੀ ਪਹਿਲਾਂ ਪੁਰਾਣਾ, ਅਤੇ ਉਸ ਤੋਂ ਬਾਅਦ ਤੁਹਾਨੂੰ ਹਰੀਆਂ ਮਿਰਚਾਂ ਦਾ ਅਚਾਰ ਵੀ ਥੋੜ੍ਹੇ ਦਿਨ ਹੋਏ ਤੋੜ ਕੇ ਪਾ ਕੇ ਦਿਖਾਇਆ। ਉਹ ਹਰੀਆਂ ਮਿਰਚਾਂ ਜੀ ਆਪਣੀਆਂ ਜਿਹੜੀਆਂ ਅਚਾਰ 'ਚ ਪਾਈਆਂ ਹੋਈਆਂ ਸੀਗੀਆਂ, ਦੇਖੋ ਪਹਿਲਾਂ ਨਾ ਇਹ 'ਚ ਲਾਲ ਮਿਰਚਾਂ ਦਾ ਅਚਾਰ ਸੀ, ਵਿੱਚ ਆਪਾਂ ਨੇ ਹਰੀਆਂ ਮਿਰਚਾਂ ਸਿੱਟ ਦੀਆਂ, ਉਹ ਦੇਖੋ ਬਿਲਕੁਲ ਬਣ ਗਿਆ। ਹੁਣ ਅਸੀਂ ਇਹ ਹਰੀਆਂ ਮਿਰਚਾਂ ਖਾ ਲੈਂਦੇ ਹਾਂ ਜੀ, ਕੌਲੀ ਭਰ ਕੇ ਕੱਢਦੇ ਹਾਂ। ਦੇਖੋ ਪੁਰਾਣਾ ਸਿਰਕਾ ਬਿਲਕੁਲ ਕਾਲਾ ਹੋ ਗਿਆ, ਅਤੇ ਹੁਣ ਇਹ ਮਿਰਚਾਂ ਦੇ ਪਿੱਛੇ ਜੀ ਅਸੀਂ ਇਹ ਮਿਰਚਾਂ ਤੋੜੀਆਂ ਸੀਗੀਆਂ, ਤੋੜ ਲੀਆਂ, ਧੋ ਲੀਆਂ, ਸੁਕਾ ਲੀਆਂ, ਡੰਡੀਆਂ ਤੋੜ ਕੇ ਜੀ ਆਹ ਸੂਈ ਨਾਲ ਗਲੀ ਕਰਕੇ ਇਹਦੇ ਵਿੱਚ ਪਾ ਦਾਂਗੇ। ਅਤੇ ਆਪਾਂ ਨੂੰ ਫਿਰ ਮੁੱਕਦੀਆਂ ਨਹੀਂ ਹੈਗੀਆਂ ਸਰਦੀਆਂ ਤੱਕ ਇਹ ਮਿਰਚਾਂ ਜੀ, ਜਿਹੜੀਆਂ ਉੱਤਰਦੀਆਂ ਨੇ ਆਪਾਂ ਨਾਲ ਦੀ ਨਾਲ ਪਾਈ ਜਾਂਦੇ ਹਾਂ, ਅਤੇ ਵਿੱਚ ਅਚਾਰ ਬਣੀ ਜਾਂਦਾ। ਪਰ ਸਿਰਕਾ ਨਾ ਜਿਹੜਾ ਇਹ ਖੁੱਲ੍ਹਾ ਡੁੱਲਾ ਹੋਣਾ ਚਾਹੀਦਾ, ਦੇਖੋ ਕਿੰਨਾ ਸਿਰਕਾ ਐਂ ਫਿਰ ਰਿਹਾ ਵਿੱਚ। ਹੁਣ ਮੈਂ ਇੱਕ ਕੌਲੀ ਅਚਾਰ ਦੀ ਕੱਢ ਲੂੰਗੀ ਇਹ 'ਚ, ਕਿਉਂਕਿ ਆਪਾਂ ਫਿਰ ਕੜੀ ਨਾਲ ਇਹ ਮਿਰਚ ਦਾ ਅਚਾਰ ਖਾਵਾਂਗੇ ਜੀ। ਲਓ ਜੀ, ਕੌਲੀ ਭਰ ਕੇ ਮੈਂ ਅਚਾਰ ਦੀ ਕੱਢ ਲਈ, ਅਚਾਰ ਬਿਲਕੁਲ ਬਣ ਗਿਆ, ਵਿੱਚੇ ਲਾਲ ਵਿੱਚੇ ਹਰੀਆਂ ਮਿਰਚਾਂ ਦਾ। ਅਤੇ ਹੁਣ ਇਹ ਕੜੀ ਨਾਲ ਬਹੁਤ ਜ਼ਿਆਦਾ ਟੇਸਟੀ ਲੱਗੂਗਾ ਜੀ। ਆਪਾਂ ਅਚਾਰ ਕੱਢ ਲਿਆ ਕਰਨਾ, ਅਤੇ ਨਾਲ ਹੀ ਜਿਹੜਾ ਵੀ ਕੋਈ ਦਾਲ ਪਾਣੀ ਹੋਇਆ ਉਹਨੂੰ ਛੱਕ ਲਿਆ ਕਰਨਾ। ਘਰ ਦੀਆਂ ਮਿਰਚਾਂ ਦਾ ਅਚਾਰ ਹੈ ਜਿਹੜਾ ਬਹੁਤ ਟੇਸਟੀ ਲੱਗਦਾ। ਲਓ ਜੀ, ਕੜੀ ਗਈ ਬਾਣ ਵਿੱਚ ਪਾ ਲਿਆ ਘਿਓ, ਨਾਲ ਲੈ ਲਈਆਂ ਮਿਰਚਾਂ। ਹੁਣ ਮੈਂ ਰੱਖ ਦੀਆਂ ਪ੍ਰਸ਼ਾਦਾ, ਨਾਲ ਲਵਾਂਗੇ ਜੀ ਆਪਾਂ ਲੱਸੀ। ਆਹ ਵੀ ਜਿਵੇਂ ਵਿੱਚ ਪਿਆਜ਼ ਪੂਜੇ ਸੀਗੇ, ਬੜੀਆਂ ਬੁੜੀਆਂ ਜਿਹੀਆਂ ਪਾਈਆਂ ਹੋਈਆਂ ਸੀਗੀਆਂ ਆਪਾਂ ਨੇ, ਉਹ ਨੇ ਇਹ। ਅਸੀਂ ਨਾ ਬਾਹਲੀ ਗਾੜੀ ਜੀ ਨਹੀਂ ਖਾਂਦੇ ਹੁੰਦੇ, ਕੜੀ ਠੀਕ ਜਿਹੀ ਖਾਂਦੇ ਹੁੰਦੇ ਹਾਂ। ਲਓ ਜੀ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਸਾਡੀ ਵੀਡੀਓ? ਅੱਜ ਦਾ ਆਪਣਾ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਦੀ ਰੂਟੀਨ ਸੀ ਜੀ। ਸਵੇਰੇ ਜਦ ਤੋਂ ਉੱਠਦੇ ਜਦ ਤੋਂ ਹੀ ਕੰਮ ਕਾਰ ਸ਼ੁਰੂ ਹੋ ਜਾਂਦੇ ਨੇ ਜੀ। ਪਹਿਲਾਂ ਆਪਾਂ ਨਹਾ ਧੋ ਕੇ ਪਾਠ ਪੂਜਾ ਕਰ ਲਈ, ਫਿਰ ਚਾਹ ਤੋਂ ਸਟਾਰਟ ਹੋ ਗਏ, ਚਾਹ ਬਣਾ ਲਈ, ਭਾਂਡੇ, ਕੱਪੜੇ, ਝਾੜੂ, ਰੋਟੀ ਟੁੱਕ ਸਾਰਾ ਸਵੇਰੇ। ਫਿਰ ਪਹਿਲਾਂ ਨਾਸ਼ਤੇ 'ਚ ਮੂਲੀ ਦੇ ਪਰੌਂਠੇ ਬਣੇ, ਲੰਚ ਦੇ ਵਿੱਚ ਆਪਣਾ ਜੀ ਕੜੀ ਬਣੀ ਆ। ਅਤੇ ਇਸ ਤੋਂ ਬਾਅਦ ਹੁਣ ਇਹੋ ਜਿਹੇ ਛੋਟੇ ਮੋਟੇ ਕੰਮ ਨੇ ਨਾ ਜਿਹੜੇ ਗਿਣਤੀ 'ਚ ਨੇ, ਜਿਵੇਂ ਮੈਂ ਤੁਹਾਨੂੰ ਦਿਖਾਇਆ ਸੀਗਾ ਵੀ ਮਿਰਚਾਂ ਉਤਰੇਗੀਆਂ ਉਹਨਾਂ ਦਾ ਚਾਰ ਪਾ ਲੈਣਾ, ਜਾਂ ਛੋਟੇ ਮੋਟੇ ਟੁਟਕਲ ਫੁਟਕਲ ਬੱਚਿਆਂ ਦੇ ਕੰਮ, ਬਸ ਫਿਰ ਆਪਣਾ ਰੈਸਟ ਕਰਕੇ 1-2 ਘੰਟਾ ਇੰਨੇ ਫਿਰ ਸ਼ਾਮ ਦੇ ਸ਼ੁਰੂ ਹੋ ਜਾਣੇ ਨੇ। ਇਹ ਲੇਡੀਜ਼ ਦੀ ਲਾਈਫ। ਅਤੇ ਸਾਨੂੰ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਸਾਨੂੰ ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਆਪਾਂ ਫਿਰ ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ। ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ।